नमस्कार, मैं हूं आपके साथ अंकिता पाल। बुडिंग की शुरुआत करते हैं। खबर पटियाला से है, जहां पर विदेश में रह रही गर्लफ्रेंड के साथ में फोन पर हुए झगड़े के बाद 25 साल के एक युवक ने खुद को गोली मारकर जान दे दी है। घटना की सूचना मिलने के बाद समाना सदर पुलिस स्टेशन के अधिकारियों ने डेड बॉडी को कब्जे में लेकर पोस्टमार्टम करवाकर शव को परिजनों को सौंप दिया है। मामले को लेकर समाना सदर थाना पुलिस ने लड़की के खिलाफ शिकायत दर्ज की। मामले को लेकर मृतक के रिश्तेदार ने पुलिस के साथ पूरी जानकारी को शेयर किया है। प्रेमिका से झगड़े के बाद में जान दे दी है युवक ने। पुलिस ने यह पूरा मामला दर्ज भी किया है। और दरअसल ये पूरा मामला पटियाला से है, जहां पर युवक ने आत्महत्या कर ली है और इस पूरे मामले की जांच भी अब लगातार जारी है। ਲਾ ਕੇ ਮੈਨੂੰ ਬਾਹਰ ਕਰ ਲਾ ਅਤੇ ਮੈਂ ਤੈਨੂੰ ਮਤਲਬ ਕਿ ਲੈ ਕੇ ਜਾ ਦੇਣਾ ਅਤੇ ਖਰਚਾ ਸਾਰਾ ਇਹਦਾ ਕਰਾ ਦਿੱਤਾ। ਖਰਚਾ ਕਰਾ ਕੇ ਅਤੇ ਮਤਲਬ ਕਿ ਹੁਣ ਲਾਰੇ ਲਾਈ ਜਾਂਦੀ ਸੀ ਅਤੇ ਹੁਣ ਮਤਲਬ ਕਿ ਜਵਾਬ ਦਿੱਤਾ ਉਹਨੇ ਵੀ ਮੈਂ ਲਿਆ ਨਹੀਂ ਸਕਦਾ। ਮੈਂ ਝੁੰਗਰੀ ਤਿੰਨ ਚਾਰ ਦਿਨ ਬੈਂਸ ਹੋਈ ਹੈ ਅਤੇ ਉਸ ਤੋਂ ਬਾਅਦ ਮੁੰਡਾ ਟੈਨਸ਼ਨ 'ਚ ਆ ਗਿਆ ਅਤੇ ਮੈਂ ਲਿਜਾਂਦੀ ਵੀ ਨਹੀਂ ਅਤੇ ਖਰਚਾ ਵੀ ਮੈਂ ਕਰ ਲਿਆ ਵੇ ਅਤੇ ਹੁਣ ਬਾਅਦ 'ਚ ਰਾਤ ਬੈਂਸ ਹੋਈ ਬਹੁਤ ਜ਼ਿਆਦਾ ਇਹਨਾਂ ਦੀ। ਫਿਰ ਇਹਨੇ ਮਤਲਬ ਕਿ ਉਹਨੂੰ ਕਾਨੂੰਨ ਮੋਬਾਇਲ ਲਾਇਆ ਸੀ ਅਤੇ ਉਧਰੋਂ ਗੋਲੀ ਚਲਾ ਦਿੱਤੀ। लुधियाना में पेट्रोल पंप एसोसिएशन की एक अहम बैठक हुई है, जिसमें केंद्र सरकार पर पेट्रोल पंप डीलरों पर कमीशन न बढ़ाने का आरोप लगाया है। इसके अलावा उन्हें कुछ नहीं मिला, इसके चलते उन्होंने बैठक की। लुधियाना में फैसला लिया गया, बंद पेट्रोल पंप अगले रविवार को बंद किए जा सकते हैं। हालांकि उन्होंने कहा कि इस दौरान आपातकालीन सेवाओं के लिए पेट्रोल और डीजल उपलब्ध कराया जाएगा। दरअसल पूरा मामला लुधियाना से है, जहां पर पेट्रोल पंप एसोसिएशन की अहम बैठक आयोजित की गई है और इस दौरान केंद्र सरकार पर गंभीर आरोप भी लगाए गए। डीलरों का कमीशन न बढ़ाने का ये आरोप भी लगाया है। ਸਾਡਾ ਬਹੁਤ ਪੈਂਡਿੰਗ ਪਿਆ ਹੋਇਆ ਡੀਲਰ ਕਮਿਸ਼ਨ ਹਰਦੀਪ ਪੁਰੀ ਜੀ ਦੇ ਤਰਫੋਂ, ਜਿਹੜੀ ਹਜੇ ਤੱਕ ਸਾਨੂੰ ਇਹ ਲੱਗ ਰਿਹਾ ਸੀ ਕਿ ਉਮੀਦ ਲੱਗ ਰਹੀ ਸੀ ਕਿ ਹੁਣ ਮਾਰਜਨ ਵੱਧ ਜਾਏਗਾ, ਹੁਣ ਮਾਰਜਨ ਵੱਧ ਜਾਏਗਾ। ਪਿਛਲੇ 3-4 ਮਹੀਨੇ ਤੋਂ ਅਸੀਂ ਜਨਵਰੀ 18 ਤੋਂ ਜਦੋਂ ਇਹਨਾਂ ਨੂੰ ਨੋਟੀਫਿਕੇਸ਼ਨ ਦਿੱਤਾ, ਸਾਰਾ ਅਸੀਂ ਦਿੱਤਾ ਸੀ, ਗਿਆਪਨ ਦਿੱਤਾ ਸੀ, ਅਤੇ ਉਹਦੇ ਬਾਅਦ ਇਹਨਾਂ ਨੇ ਮੀਟਿੰਗਾਂ ਦਾ ਦੌਰ ਸ਼ੁਰੂ ਕੀਤਾ। ਹਰ 10-15 ਦਿਨ ਬਾਅਦ ਸਾਡੀ OMC ਦੇ ਨਾਲ ਰੈਗੂਲਰ ਮੀਟਿੰਗ ਹੁੰਦੀ ਰਹੀ। ਉਸ ਮੀਟਿੰਗ ਵਿੱਚ ਸਾਨੂੰ ਆਸ਼ਵਾਸਨ ਦਿੱਤਾ ਗਿਆ ਕਿ ਅਸੀਂ ਇਹ ਉੱਤੇ ਵਿਚਾਰ ਕਰ ਰਹੇ ਹਾਂ ਕਿ ਅਸੀਂ ਕਮਿਸ਼ਨ ਵਧਾਵਾਂਗੇ। ਸਾਰੀ ਕੈਲਕੂਲੇਸ਼ਨ ਕਰ ਰਹੇ ਸੀ ਡੇ ਬਾਈ ਡੇ, ਪਰ ਜੋ ਪਰਸੋਂ ਹਰਦੀਪ ਪੁਰੀ ਜੀ ਪੈਟਰੋਲੀਅਮ ਮਿਨਿਸਟਰ ਹੈਗੇ, ਉਹਨਾਂ ਦਾ ਜੋ ਪਾਰਲੀਮੈਂਟ 'ਚ ਜੋ ਬਿਆਨ ਆਇਆ ਹੈ, ਸਾਨੂੰ ਲੱਗਿਆ ਕਿ ਹੁਣ ਸਾਨੂੰ ਉਮੀਦ ਘੱਟ ਲੱਗ ਰਹੀ ਹੈ।
खबर फरीदकोट से है, जहां पर भारी बारिश के चलते बाढ़ जैसे हालात हैं। हर ओर पानी ही पानी भरा है, जिसके चलते स्थानीय लोगों के साथ राहगीरों को भी परेशानियों का सामना करना पड़ रहा है। इलाके में पानी भरने के चलते बीमारियों के फैलने का खतरा भी बना हुआ है। आपको बताते चलें कि बारिश का सीजन लगातार जारी है और लगातार मॉनसून ने दस्तक दे दी है, जिसको लेकर मूसलाधार बारिश के बाद में आप सड़कों की हालात भी देख सकते हैं, जहां पर पानी लबालब सड़कों पर भरा हुआ है, जिससे आने जाने में लोगों को दिक्कतों का सामना भी करना पड़ रहा है। साथ ही आपको बताते चलें बहुत ज्यादा गर्मी थी, बहुत ज्यादा बुरा हाल थी, पर अज बहुत ज्यादा सवेर से ही मीह पै रहा है जी। सवेर से बहुत ज्यादा मीह पै रहा है, पर ठंडक है गई है। हाँ जी बहुत ज्यादा जी, सवेर से बहुत मौसम ठंडा होगा जी। हाँ उन्हें भी बहुत ज्यादा लाभ मिलेगा जी, क्योंकि बिजली का बिल भी उन्होंने बच जान के सोने पानी भी लग जूगा आराम। देखो किन्ने दिन तो भारी गर्मी थी, लोगों ने बहुत मुश्किल का सामना करना पै रहा है। अज सुबह तो ही मीह का मौसम है, जिस करके लोगों ने थोड़ा जहा हौसला होया है। पहला बहुत सारे लंबे लंबे कट लग रहे थे, मीह लंबे लंबे कट लग रहे थे, जिसका करके थोड़ा किसान वीर थोड़ा जहा राहत सांस मिला, जिस करके लोगों ने हौसला होया कि भी गर्मी तो राहत मिली। थोड़ी घनी मुश्किल तो होंगे गलत, लोगों को राहत भी मिली है। सावन के महीने में आपको बताते चले कि पहली तेज मूसलाधार बारिश हुई है। इसी के साथ आसमान में अभी भी घने बादल छाए हुए हैं। पंजाब के अधिकतर जिलों में पहले ही बरसात हो चुकी है, मगर जिला फिरोजपुर में सबसे ज्यादा तापमान रहा था और इस बारिश से भी कुछ ज्यादा राहत भी मिली है। आपको बताते चले कि लगातार हो रही तेज बारिश के बाद में लोगों को कई तरह की समस्याओं का भी सामना करना पड़ रहा है। सड़कें लबालब भरी हुई हैं, जिससे आने जाने में काफी परेशानियों का लोगों को सामना भी करना पड़ रहा है। आपको तस्वीरें भी दिखा रहे हैं जो कि फिरोजपुर से हैं, जहां पर बाजारों में पानी भरा हुआ है और साथ ही लोगों को आने जाने में तमाम तरह की परेशानियों का सामना करना पड़ रहा है। बहुत बारिश हो रही है जी, कुछ भी ना कि बस पानी गोडे गोडे पानी आया है। एक्सप्रेस भी चल रही है, बंद हो रही है, मेरी भी बंद हो गई है। सवेर तो ही बारिश है सर। हाँ जी आप सवेरे हुई सी, उस बाद 7 बजे शुरू हुई भी, लगातार कंटिन्यू चल रही है बारिश। सड़कों से कितना पानी पड़ रहा है? सड़कों से गोडे गोडे पानी है जी। गर्मी तो राहत मिली है सर? गर्मी सर मिलेगी, हम तो मिली है और 4-5 दिन और मिल जाएगी, हो पेगी है, मिल सकती है। इस वेल भी घने बदल छाए हुए? बिल्कुल बिल्कुल, मैं लगता है कि सारा दिन बारिश होगी जी। की नाम है सर तुम्हारा? मैं नवीन है जी। बहुत ज्यादा प्यारी बारिश हुई, बहुत ज्यादा। ਕਿੰਨੀ ਕੁ ਗਰਮੀ ਹੈਗੀ ਸੀ ਫਿਰੋਜ਼ਪੁਰ? ਫਿਰੋਜ਼ਪੁਰ ਤੋਂ ਬਹੁਤ ਗਰਮੀ, 3-4 ਮਹੀਨੇ ਬਹੁਤ ਗਰਮੀ ਪੈ ਰਹੀ ਹੈ ਜੀ। ਅੱਜ ਥੋੜੀ ਜਿਹੀ ਬਹੁਤ ਬਾਰਿਸ਼ ਹੋ ਰਹੀ ਹੈ ਸਵੇਰ ਦੀ। ਪਹਿਲੇ ਬਾਰਿਸ਼ ਨਹੀਂ ਹੋ ਰਹੀ ਸੀ ਤਾਂ ਲੋਕ ਕੀ ਕਹਿ ਰਹੇ ਹੈਗੇ ਸੀਗੇ? ਹੋ ਰਿਹਾ ਸੀ ਬਾਰਿਸ਼ ਹੋਵੇ, ਬਾਰਿਸ਼ ਹੋਵੇ, ਅੱਜ ਬਹੁਤ ਬਾਰਿਸ਼ ਹੋ ਰਹੀ ਹੈ ਜੀ ਸਵੇਰ ਚ। ਤਾਂ ਗਰਮੀ ਤੋਂ ਰਾਹਤ ਮਿਲੀ? ਹਾਂਜੀ ਥੋੜੀ ਜਿਹੀ ਰਾਹਤ ਮਿਲੀ ਹੈ ਜੀ। ਤਾਂ ਸੜਕਾਂ ਤੇ ਪਾਣੀ ਵੀ ਖੜਾ ਹੋਇਆ ਚਾਰੋਂ ਪਾਸੇ? ਹਾਂਜੀ ਬਹੁਤ ਪਾਣੀ ਆ ਰੋਡ ਤੇ, ਸੜਕਾਂ ਰੋਡ ਤੇ ਬਹੁਤ ਪਾਣੀ ਖੜਾ ਹੋਇਆ ਜੀ।
ਤੇ ਇਹ ਕਦੋਂ ਤੋਂ ਬਾਰਿਸ਼ ਹੋ ਰਹੀ ਹੈ? ਇਹ ਸਰ ਸਵੇਰੇ 7:15 ਵਜੇ ਤੋਂ ਬਾਰਿਸ਼ ਹੋ ਰਹੀ ਹੈ ਜੀ। ਕੀ ਨਾਮ ਹੈ ਸਰ ਤੁਹਾਡਾ? ਸੁਨੀਲ ਕੁਮਾਰ। बठिंडा में बारिश का दौर शुरू हो गया है, जिसके चलते सुबह से बारिश लगातार जारी है। मौसम विभाग ने लगातार 3 दिनों तक इसी तरह से बारिश की संभावना जताई है। बठिंडा के कई इलाकों में बारिश के पानी की निकासी की समस्या कई सालों से बनी है। सरकी बाजार में थोड़ी सी बारिश में भारी मात्रा में पानी जमा हो गया है। इस समस्या से जूझ रहे कुछ इलाकों को लेकर बड़े पैमाने पर राजनीति हो रही है, लेकिन स्थानीय लोग अभी भी इस समस्या से मुक्त होते नजर नहीं आ रहे हैं। आपको बताते चलें कि बठिंडा में भारी बारिश हुई है, जिसको लेकर सड़कें जलमग्न हो गई हैं, आने जाने में लोगों को परेशानियों का सामना करना पड़ रहा। तो वहीं कई इलाकों में पानी भी जमा हो गया है। हालांकि काफी गर्मी पड़ रही थी, जिससे लोगों को राहत तो मिली है, लेकिन जलमग्न होने से तमाम तरह की परेशानियों से लोगों को जूझना पड़ रहा है। आपको तस्वीरें दिखा रहे हैं जहां पर कल से लगातार रुक रुक कर बारिश का दौर जारी है, जिसके बाद सड़कें पूरी तरह से जलमग्न होती हुई नजर आ रही है। बरसात तो सवेरे तुम पता 5:30 बजे तो शुरू हो गई है, काफी है। 7 बजे टीमां मोटर से आ गई सी, पानी कढ़िया जा रहा है। ਸਿਰਕੀ ਬਾਜ਼ਾਰ 'ਚ ਐਤਕੀ ਕਾਫੀ ਜਲਦੀ ਪਾਣੀ ਨਿਕਲ ਗਿਆ, ਬਾਹਰ ਸਾਰੇ ਖਾਲੀ ਹੋ ਚੁੱਕੇ ਲਗਭਗ। ਉਮੀਦ ਆ ਵੀ 2 ਘੰਟੇ ਤੱਕ ਸਾਰਾ ਪਾਣੀ ਸਿਰਕੀ ਬਾਜ਼ਾਰ 'ਚ ਨਿਕਲ ਜੂਗਾ ਜੇ ਬਾਰਿਸ਼ ਨਾ ਹੋਵੇ। ਜੇ ਬਾਰਿਸ਼ ਹੋਰ ਆ ਗਈ ਤਾਂ ਫਿਰ ਹੋਰ ਟਾਈਮ ਵੀ ਲੱਗ ਜਾਏਗਾ। ਜਿਸ ਤਰ੍ਹਾਂ ਕਹਿੰਦੇ ਜੇ ਸਾਰਾ ਦਿਨ ਬਾਰਿਸ਼ ਦਾ ਲੈ ਜਾਏ, ਮੋਟਰਾਂ ਸਭ ਚੱਲਦੀਆਂ, ਸਾਰੀਆਂ ਮੋਟਰਾਂ ਚੱਲੀ ਜਾਂਦੀਆਂ ਫੁੱਲ। ਮੌਸਮ ਵਿਭਾਗ ਨੇ ਅਲਰਟ ਜਾਰੀ ਕੀਆ ਹੈ, ਲਗਾਤਾਰ ਹੋ ਰਹੀ ਬਾਰਿਸ਼ ਕੇ ਬਾਅਦ ਮੇਂ ਯੇ ਅਲਰਟ ਜੋ ਹੈ वो जारी किया गया। तो वहीं झमाझम हो रही बारिश के बाद में लोगों का जीना भी मुहाल हो गया है। कैबिनेट मंत्री हरजोत सिंह बैस और सीवरेज बोर्ड के चेयरमैन ने वाटर ट्रीटमेंट प्लांट का दौरा किया है। इस दौरान उन्होंने कहा कि तलवाड़ा जवाहर मार्केट में एक नया एसटीपी स्थापित किया जाएगा, पूरे क्षेत्र की सीवरेज समस्या का समाधान किया जाएगा। बताया ये भी जा रहा है कि जालफा माता मंदिर में सौंदर्यकरण पर 1 करोड़ खर्च भी होंगे। तो वहीं उन्होंने 30,000 पौधे लगाकर नंगल को हरा भरा बनाने की मुहिम की बात की है। नंगल शहर के विच सब जानते हो कि पीने वाले पानी की सीवरेज की बहुत दिक्कतां ने। इदां दे बहुत सारे वार्ड ने, ਜਿਵੇਂ ਕਿ ਜਵਾਹਰ ਨਗਰ ਹੋ ਗਿਆ, ਜਵਾਹਰ ਮਾਰਕੀਟ ਹੋ ਗਿਆ, ਤੁਹਾਡਾ ਰੇਲਵੇ ਰੋਡ ਹੋ ਗਿਆ, ਇੰਦਰਾ ਨਗਰ ਹੋ ਗਿਆ, ਜਿੱਥੇ ਸੀਵਰੇਜ ਦੀ ਬਹੁਤ ਵੱਡੀ ਦਿੱਕਤ ਹੈ, ਅਤੇ ਬਹੁਤ ਸਾਰੇ ਇੱਦਾਂ ਦੇ ਵਾਰਡ ਨੇ ਜਿੱਥੇ ਪੀਣ ਵਾਲੇ ਪਾਣੀ ਦੀ ਬਹੁਤ ਵੱਡੀ ਦਿੱਕਤ ਹੈ। ਅਤੇ ਜਿੱਥੇ ਸੀਵਰੇਜ ਬੋਰਡ ਵੱਲੋਂ ਜਵਾਹਰ ਮਾਰਕੀਟ ਵਿੱਚ ਲਗਾਤਾਰ ਕੰਮ ਕੀਤਾ ਜਾ ਰਿਹਾ ਰੇਲਵੇ ਰੋਡ 'ਤੇ, ਅੱਜ ਤਾਂ ਸੀਵਰੇਜ ਬੋਰਡ ਦਾ ਸਾਰਾ ਹੀ ਸਟਾਫ ਰਾਈਟ ਫਰੋਮ ਸਾਡੇ ਚੇਅਰਮੈਨ ਸਾਹਿਬ ਡਾਕਟਰ ਸੰਨੀ ਆਹਲੂਵਾਲੀ, ਅੱਜ ਚੀਫ SDO JEE ਐਕਸੀਅਨ ਸਾਰੇ ਬੁਲਾ ਕੇ, ਤਾਂ ਕਿ ਜਿਹੜੇ ਨੰਗਲ ਦੇ ਆਪਾਂ ਪਿਛਲੇ ਸਮੇਂ ਦੇ ਵਿੱਚ ਜੋ ਪਿਛਲੀਆਂ ਸਰਕਾਰਾਂ ਨੇ ਜੋ ਨੰਗਲ ਸ਼ਹਿਰ ਦਾ ਬੇੜਾ ਗਰਕ ਕੀਤਾ।
लुधियाना के मशहूर चौड़ा बाजार में चोरों ने दो दुकानों पर धावा बोला है। बदमाशों ने एक दुकान से 36,000 रुपए, दूसरी दुकान से 1200 रुपए चुराए। बताया यह भी जा रहा है कि बदमाश एक बिल्डिंग की तीसरी मंजिल से दुकान में दाखिल हुए थे, जो चोरी की वारदात को अंजाम देते हुए सीसीटीवी कैमरे में कैद हो गए हैं। दुकान में अंधेरा होने के कारण चोरों ने टॉर्च की मदद ली और टॉर्च की रोशनी जब दुकान में बने मंदिर पर पड़ी तो चोर ने भगवान की तस्वीर के आगे चोरी करने से पहले माथा टेका। वहीं मामले की जानकारी देते हुए दिनेश कुमार ने बताया कि सीसीटीवी चेक करने पर बदमाशों द्वारा की गई चोरी का पता चला है। इस वारदात के बाद चौड़ा बाजार के दुकानदारों में दहशत का माहौल है। आपको तस्वीरें दिखा रहे हैं जो कि लुधियाना से हैं, जहां पर दो दुकानों में चोरी की वारदात को चोरों ने बड़े ही अनोखे ढंग से अंजाम दिया है। दरअसल थाने से चंद कदमों की दूर पर स्थित दुकान पर 36,000 की चोरी की वारदात को अंजाम दिया है। दरअसल ये पूरी वारदात सीसीटीवी कैमरे में कैद हो गई है, जहां पर चोर चोरी करने के लिए आए और मंदिर के पास पहले माथा टेका, उसके बाद चोरी की वारदात को अंजाम दिया है। तो वहीं मार्केट में दहशत का माहौल अब बना हुआ है। ते मेरी दुकान का नाम है दशमेश सिलेक्ट स्टोर माछीवाड़े वाले। आज मैं जो दुकान पे आया हूं सवेरे, ਤੇ ਉੱਪਰਲੇ ਜਦੋਂ ਮੈਂ ਮੁੰਡਾ ਭੇਜਿਆ ਸਫਾਈ ਕਰਨ ਵਾਸਤੇ, ਉਹਨੇ ਜੋ ਦੇਖਿਆ ਵਾ ਤੇ ਇੱਕ ਤਾਂ ਗੱਲੇ ਵੀ ਖੁੱਲੇ ਹੋਏ ਸੀ ਸਾਡੀ ਦੁਕਾਨ ਦੇ, ਤੇ ਨਾਲ ਦੀ ਨਾਲ ਉੱਪਰੋਂ ਦੀ ਕੰਧਾਂ ਵੀ ਤੋੜੀਆਂ ਪਈਆਂ ਨੇ ਸਾਡੀ ਦੁਕਾਨ ਦੀ ਵੀ ਤੇ ਨਾਲ ਦੀ ਦੁਕਾਨ ਦੀ ਵੀ। ਤੇ ਤਿੰਨ ਕੁ ਬੰਦੇ ਸੀਗੇ, ਜਿਹਦੇ 'ਚੋਂ ਇੱਕ ਦੀ ਫੋਟੋ ਕਲੀਅਰ ਆ ਗਈ ਹੈ ਕੈਮਰੇ ਦੇ ਵਿੱਚ, ਤੇ ਜੋ ਪਤਾ ਲੱਗਿਆ ਸਾਨੂੰ ਖਜੂਰ ਚੌਂਕ ਦਾ ਰਹਿਣ ਵਾਲਾ ਵਾ ਮੁੰਡਾ। ਨਹੀਂ, ਪੁਲਿਸ ਨੂੰ ਹਜੇ ਅਸੀਂ ਦੱਸਾਂਗੇ ਕਿ ਇਹ ਖਜੂਰ ਚੌਂਕ ਵਾਲੇ ਪਾਸੇ ਦਾ ਹੈਗਾ ਬੰਦਾ, ਕਿ ਟਰੇਸ ਕਰੋ ਤੁਸੀਂ। ਪਤਾ ਨਹੀਂ, ਕੋਤਵਾਲੀ ਵੀ ਸਾਡੇ ਨੇੜੇ ਹੈ, 100 ਮੀਟਰ ਦੀ ਦੂਰੀ ਤੇ ਕੋਤਵਾਲੀ ਹੈ। ਤੇ ਦੁਕਾਨ ਦੇ ਉੱਪਰੋਂ ਦੀ ਤੀਸਰੀ ਮੰਜ਼ਿਲ ਦੀ ਚੋਂ ਮੋਂਟੀ ਨੂੰ ਤੋੜ ਕੇ, ਮੋਂਟੀ ਦੀ ਦੀਵਾਰ ਨੂੰ ਤੋੜ ਕੇ ਇਹਦੇ ਚ ਦਾਖਿਲ ਹੋਏ ਹੈ। 3 ਮੰਜ਼ਿਲ ਨੀਚੇ ਉਤਰ ਕੇ ਗੱਲੇ ਵਿੱਚੋਂ ਪੈਸੇ ਕੱਢ ਕੇ ਲੈ ਕੇ ਗਏ ਜੀ ਇਹ। ਪੱਕੇ ਪ੍ਰੋਫੈਸ਼ਨਲ ਚੋਰ ਹੈ, ਕਿਉਂਕਿ ਜਿਸ ਤਰੀਕੇ ਨਾਲ ਮੋਹਰਾ ਕਰਕੇ ਨੀਚੇ ਉਤਰੇ ਗਏ ਹੈ, ਉਸ ਤੋਂ ਬਾਅਦ ਉੱਪਰ ਚੜ੍ਹਨਾ ਬਹੁਤ ਮੁਸ਼ਕਿਲ ਹੈ, ਪਰ ਫਿਰ ਵੀ ਇਹਨਾਂ ਦੇ ਹੌਸਲੇ ਇੰਨੇ ਬੁਲੰਦ ਹੈ ਕਿ ਨੀਚੋਂ ਦੋ ਦੁਕਾਨਾਂ ਦੀ ਇਕੱਠੀਆਂ ਸੇਮ ਸਿਸਟਮ ਦੇ ਨਾਲ ਦੋਨਾਂ ਮੁੰਡਿਆਂ ਨੂੰ ਤੋੜ ਕੇ ਪੈਸੇ ਕੱਢ ਕੇ ਲੈ ਕੇ ਗਏ ਜੀ। ਹਾਂਜੀ ਹਾਂਜੀ, ਬਿਲਕੁਲ ਉਹੀ ਤੁਹਾਨੂੰ ਅਸੀਂ ਵੀਡੀਓ 'ਚ ਵੀ ਦੇਖਿਆ, ਤੁਹਾਨੂੰ ਅਸੀਂ ਦਿਖਾਈ ਹੈਗੀਆਂ, ਅਸੀਂ ਤੁਹਾਨੂੰ ਤੋੜੀਆਂ ਕੰਧਾਂ ਵੀ ਦਿਖਾਈਆਂ ਸੀ ਸਾਡੀ ਕੈਮਰੇ ਦੇ 'ਚ। ਪ੍ਰੋਪਰ ਕਲੀਅਰ ਫੋਟੋ ਹੈਗੀ ਜੀ ਇੱਕ ਬੰਦੇ ਦੀ। खबर चंडीगढ़ से है, जहां पर कांग्रेस सांसद चरणजीत चन्नी ने पूरे भाषण के वीडियो में एक्स पर ट्वीट किया और बीजेपी सांसद अनुराग ठाकुर की टिप्पणियों के कुछ हिस्सों को हटाए जाने पर पीएम मोदी के खिलाफ लोकसभा में विशेषाधिकार प्रस्ताव नोटिस पेश किया है।
स्वास्थ्य मंत्री बलबीर सिंह सिद्धू पंजाब के लुधियाना पहुंचे, जहां उन्होंने सीएमसी अस्पताल प्रबंधन के साथ बैठक की। इसके बाद उन्होंने बचत भवन में डिप्टी कमिश्नर लुधियाना साक्षी साहनी और सिविल सर्जन डॉक्टर जसबीर सिंह के साथ में बैठक की है। बैठक में शहर के सभी विभागों के अधिकारी भी मौजूद थे। बैठक में पानी से होने वाली बीमारियों पर चर्चा की गई। स्वास्थ्य मंत्री बलबीर सिंह ने डेंगू जागरूकता पोस्टर भी जारी किया है। ਇਹ ਬਹੁਤ ਵੱਡੀ ਉਪਲਬਧੀ ਹੈ ਜੀ ਡਾਕਟਰ ਜੈਰਾਜ ਪਾਂਡੀਅਨ, ਡਾਕਟਰ ਵਿਲੀਅਮ ਪੱਟੀ, ਡਾਕਟਰ ਜੋਸੇਫ ਔਰ ਸੀਐਮਸੀ ਦੀ, ਔਰ ਸੀਐਮਸੀ ਵਾਸਤੇ, ਪੰਜਾਬ ਵਾਸਤੇ ਔਰ ਦੇਸ਼ ਵਾਸਤੇ ਮਾਣ ਦੀ ਗੱਲ ਹੈ ਕਿ WHO ਦਾ ਫਸਟ ਕੋਲੈਬੋਰੇਟਿਵ ਸੈਂਟਰ ਜਿਹੜਾ ਹੈਗਾ ਉਹ ਅੱਜ ਸੀਐਮਸੀ ਸ਼ੁਰੂ ਹੋ ਰਿਹਾ। ਹੱਬ ਐਂਡ ਸਪੋਕ ਹੱਬ ਸ਼ੁਰੂ ਹੋ ਗਈ ਹੈ ਜੀ, ਅਸੀਂ ਹੋਰ ਹੱਬ ਵੀ ਡਿਵੈਲਪ ਕਰਾਂਗੇ ਜੀ। DMC ਵਾਲੇ ਸ਼ੁਰੂ ਕਰ ਰਹੇ ਹਾਂ, ਮਕੈਨੀਕਲ ਥ੍ਰੋਮਬੈਕਟਮੀ ਅਸੀਂ ਪਟਿਆਲੇ 'ਚ ਕਰ ਰਹੇ ਹਾਂ, ਅੰਮ੍ਰਿਤਸਰ 'ਚ, ਫਰੀਦਕੋਟ 'ਚ ਕਰਾਂਗੇ, ਔਰ ਇਸ ਤੋਂ ਸਿਵਾਏ ਅਸੀਂ ਹਰ ਜ਼ਿਲ੍ਹੇ ਦੇ ਵਿੱਚ, ਹਰ ਸਬ ਡਿਵੀਜ਼ਨ ਦੇ ਵਿੱਚ ਅਸੀਂ ਜਿਹੜੀ ਸਪੋਕ ਹੈ ਉਹ ਡਿਵੈਲਪ ਕਰਾਂਗੇ। ਉਹਦਾ ਮਤਲਬ ਇਹ ਹੁੰਦਾ ਕਿ ਜਦੋਂ ਕਿਸੇ ਨੂੰ ਸਟ੍ਰੋਕ ਹੋ ਗਿਆ, ਉਹਦਾ ਪਾਸਾ ਕਮਜ਼ੋਰ ਹੋ ਗਿਆ, ਜਵਾਨ ਥਥਲਾਉਣ ਲੱਗ ਗਈ, ਅਧਰੰਗ ਹੋਣਾ ਸ਼ੁਰੂ ਹੋਇਆ, ਇਮੀਡੀਏਟਲੀ ਉਹਨੂੰ ਨੀਅਰੈਸਟ ਹੋਸਪਿਟਲ ਲੈ ਕੇ ਜਾਣਾ। ਉਹਦੇ 'ਚ ਭਾਈ ਤੁਸੀਂ ਨਾ ਸੁਪਰ ਸਪੈਸ਼ਲਾਈਜੇਸ਼ਨ ਦੀ ਗੱਲ ਕੀਤੀ ਆ, ਜਿਸ ਤਰ੍ਹਾਂ ਤੁਸੀਂ ਨਿਊਰੋ ਫਿਜੀਸ਼ੀਅਨ ਜਾਂ ਜਿਹੜੇ ਕਾਰਡੀਓਲੋਜਿਸਟ ਹੈ, ਨੈਫਰੋਲੋਜਿਸਟ ਹੈ, ਯੂਰੋਲੋਜਿਸਟ ਹੈ, ਮਤਲਬ ਇੰਡੋਕਰੋਲੋਜਿਸਟ ਹੈ, ਇਹ ਵਾਲੀ ਸੁਵਿਧਾ ਮੇਰਾ ਪਹਿਲਾ ਕੋਸ਼ਿਸ਼ ਆ ਵੀ ਪਹਿਲਾਂ ਮੈਡੀਕਲ ਕਾਲਜਿਸ ਵਿੱਚ ਹੋਵੇ, ਉਸ ਤੋਂ ਬਾਅਦ ਦੈਨ ਆਈ ਵਿਲ ਕਮ ਟੂ ਜਿਹੜੇ ਸਾਡੇ ਵੱਡੇ ਸਿਵਲ ਹਸਪਤਾਲ ਹੈ, ਚਾਹੇ ਜਲੰਧਰ ਹੈ ਜਿੱਥੇ ਮਤਲਬ ਮੈਡੀਕਲ ਕਾਲਜ ਨਹੀਂ ਹੈ, ਜਾਂ ਲੁਧਿਆਣਾ ਹੈ, ਜਾਂ ਅੰਮ੍ਰਿਤਸਰ ਹੈ, ਜਿੱਥੇ ਵਰਕਲੋਡ ਬਹੁਤ ਜ਼ਿਆਦਾ। ਇਸ ਵੇਲੇ ਕੀ ਹੋ ਰਿਹਾ ਕਿ ਸਾਡੇ ਕੋਲ ਇਨਫਰਾਸਟ੍ਰਕਚਰ ਜਿਹੜਾ ਹੈਗਾ, ਅਸੀਂ ਜਿਹੜਾ ਇਨਹੈਰਿਟ ਕੀਤਾ ਉਹਦੇ 'ਚ HR ਵੀ, ਮੈਨ ਪਾਵਰ ਵੀ, ਔਰ ਜਿਹੜਾ ਬਿਲਡਿੰਗਸ ਹੈ। ਤੁਹਾਡੇ ਇੱਥੇ ਲੁਧਿਆਣੇ ਦੇ ਵਿੱਚ ਕੀ ਹਾਲ ਹੁੰਦਾ ਜੀ? ਚੂਹੇ ਹੁੰਦੇ ਸੀ ਨਾ ਜੀ, ਹੁਣ ਹੈਗੇ? ਦੱਸੋ ਮੈਨੂੰ, ਚੂਹੇ ਤਾਂ ਖਤਮ ਕੀਤੇ ਹਨ, ਇਹ ਕੰਮ ਤਾਂ ਕਰਤਾ ਨਾ ਜੀ, ਚੂਹੇ ਖਤਮ ਹੋ ਗਏ ਆ, ਬਿਲਡਿੰਗ ਅਪਗ੍ਰੇਡ ਹੋ ਰਹੀ ਹੈ ਜੀ, ਪੇਸ਼ੈਂਟ ਫੈਸਿਲੀਟੇਸ਼ਨ ਸੈਂਟਰ ਬਣ ਰਹੇ ਆ, ਲੋਕਾਂ ਨੂੰ ਪੀਣ ਨੂੰ ਪਾਣੀ ਵੀ ਮਿਲੇਗਾ, ਸਾਰੀਆਂ ਸੁਵਿਧਾ ਮਿਲ ਗਈਆਂ, ਉਹਨਾਂ ਨੂੰ ਦਵਾਈ ਵੀ ਮਿਲ ਰਹੀ ਹੈ, ਮੈਡੀਸਨ ਮਿਲਣੀ ਸ਼ੁਰੂ ਹੋ ਗਈ ਹੈ ਜੀ। ਖਬਰ ਗੁਰਦਾਸਪੁਰ ਸੇ ਹੈ, ਜਹਾਂ ਪਰ ਏਕ ਹੀ ਗਾਂਵ ਕੇ ਯੁਵਾਓਂ ਕੇ ਦੋ ਗੁੱਟ ਆਪਸ ਮੇਂ ਭਿੜ ਗਏ ਔਰ ਏਕ ਦੂਸਰੇ ਪਰ ਗੋਲੀ ਚਲਾ ਦੀ ਹੈ। ਯੁਵਾਓਂ ਕੋ ਸਮਝਾਨੇ ਪਹੁੰਚੇ ਆਮ ਆਦਮੀ ਪਾਰਟੀ ਕੇ ਬਲਾਕ ਅਧਿਕਸ਼ ਕੀ ਕਾਰ ਪਰ ਕੁਛ ਯੁਵਕੋਂ ਨੇ ਧਾਰਦਾਰ ਹਥਿਆਰ ਸੇ ਹਮਲਾ ਕਰ ਦਿਆ ਹੈ, ਕਾਰ ਮੇਂ ਤੋੜਫੋੜ ਕਰ ਦੀ ਗਈ। ਇਸ ਘਟਨਾ ਮੇਂ ਆਮ ਆਦਮੀ ਪਾਰਟੀ ਕੇ ਬਲਾਕ ਅਧਿਕਸ਼ ਸਮੇਤ ਦੋਨੋਂ ਗੁੱਟੋਂ ਕੇ ਚਾਰ ਲੋਕ ਘਾਇਲ ਹੋ ਗਏ, ਜਿਨ੍ਹੇ ਇਲਾਜ ਕੇ ਲਿਏ ਸਿਵਲ ਹਸਪਤਾਲ ਮੇਂ ਭਰਤੀ ਕਰਾਇਆ ਗਿਆ। ਘਟਨਾ ਕਾ ਏਕ ਵੀਡੀਓ ਵੀ ਸੋਸ਼ਲ ਮੀਡੀਆ ਪਰ ਵਾਇਰਲ ਹੋ ਰਹਾ, ਜਿਸਕੀ ਜਾਂਚ ਲਗਾਤਾਰ ਪੁਲਿਸ ਕਰ ਰਹੀ ਹੈ। ਮਸਲਾ ਜੀ ਇਹ ਜਿਹੜੀ ਦੂਸਰੀ ਧਿਰ ਆ ਜੀ, ਇਹ ਮਤਲਬ ਸ਼ਰਾਰਤੀ ਲੋਕ ਨੇ, ਅਕਸਰ ਲੋਕਾਂ ਦੇ ਨਾਲ ਜਿਹੜਾ ਲੜਾਈ ਝਗੜਾ ਕਰਦੇ ਰਹਿੰਦੇ ਨੇ, ਤੇ ਕੱਲ ਵੀ ਇਹਨਾਂ ਨੇ ਮਤਲਬ ਫੋਨ ਦੇ ਉੱਤੇ ਮਤਲਬ ਕੁਝ ਸਾਡੇ ਪਿੰਡ ਦੇ ਮੁੰਡਿਆਂ ਨੂੰ ਧਮਕੀਆਂ ਦਿੱਤੀਆਂ ਇਹਨਾਂ ਨੇ ਕਿ ਐਂ ਕਰ ਦਿਆਂਗੇ, ਜੂੰ ਕਰ ਦਿਆਂਗੇ, ਠੀਕ ਆ ਜੀ। ਉਹਦੇ ਵਿੱਚ ਜਦੋਂ ਮੈਨੂੰ ਪਤਾ ਲੱਗਾ ਕਿ ਦੋਵੇਂ ਪਾਸੇ ਮੁੰਡੇ ਇਕੱਠੇ ਹੋਏ ਆ, ਤੇ ਮੈਂ ਪਿੰਡ ਦਾ ਮੋਹਤਬਿਰ ਹੋਣ ਦੇ ਨਾਤੇ ਮੈਂ ਇਸ ਦੇ ਰਲ ਗਿਆ, ਗੱਡੀ ਲੈ ਕੇ ਆਪਣੀ, ਮੈਂ ਕਿਤੋਂ ਆ ਰਿਹਾ ਸੀਗਾ ਡੇਰਾ ਬਾਬਾ ਨਾਨਕ ਤੋਂ, ਤੇ ਮੈਂ ਸਿੱਧੀ ਗੱਡੀ ਲੈ ਕੇ ਉਹਨਾਂ ਨਾਲ ਕਿਹਾ ਵੀ ਝਗੜੇ 'ਚ ਚਲੋ ਕੁਛ ਨਹੀਂ ਰੱਖਿਆ ਹੈ ਨਾ, ਮੈਂ ਸਮਝਾਉਂਦਾ ਇਹਨਾਂ ਨੂੰ। ਇਹਨਾਂ ਨੇ ਮੇਰੀ ਕੁਛ ਨਹੀਂ ਸੁਣੀ, ਇਹਨਾਂ ਨੇ ਮੇਰੀ ਗੱਡੀ ਹਾਂਡਾ ਸਿਟੀ। ਮੇਰਾ ਨਾਮ ਮਨਪ੍ਰੀਤ ਸਿੰਘ ਆ, ਪਿੰਡ ਡੇੜੀਵਾਲ ਕਿਰਨ ਤੇ ਜ਼ਿਲ੍ਹਾ ਗੁਰਦਾਸਪੁਰ ਆ, ਤੇ ਆਹ ਮੇਰੇ ਤਾਇਆ ਜੀ ਦਾ ਮੁੰਡਾ ਆ ਮੰਗਲ ਸਿੰਘ, ਸਨ ਆਫ ਬਲਵੰਤ ਸਿੰਘ, ਤੇ ਇਹ ਵੀ ਡੇੜੀਵਾਲ ਦੇ ਵਸਨੀਕ ਨੇ, ਤੇ ਇਹ ਬਾਕੀ ਸਾਰੇ ਆਪਣੇ, ਇਹ ਬਹਾਦਰ ਸਿੰਘ ਸਨ ਆਫ ਬਲਵੰਤ ਸਿੰਘ, ਇਹ ਮੇਰੇ ਤਾਇਆ ਜੀ ਦਾ ਮੁੰਡਾ ਆ। ਇਹਨਾਂ ਨਾਲ ਇੱਦਾਂ ਆ ਕਿ ਡੇੜੀਵਾਲ ਦੇ ਵਸਨੀਕ ਹੀ ਜਤਿੰਦਰ ਸਿੰਘ, ਸਨ ਆਫ ਹਰਜਿੰਦਰ, ਸਨ ਆਫ ਜਰਨੈਲ ਸਿੰਘ, ਜਤਿੰਦਰ ਸਿੰਘ ਸਨ ਆਫ ਜਰਨੈਲ ਸਿੰਘ, ਇਹਨਾਂ ਨੇ ਸ਼ਰੇਆਮ ਸਿੱਧੀਆਂ ਗੋਲੀਆਂ ਚਲਾਈਆਂ ਨੇ
ਉੱਥੇ ਵੀਡੀਓ ਵਗੈਰਾ ਸਾਡੇ ਕੋਲ ਹੈਗੀਆਂ ਨੇ ਭਾਜੀ ਹੁਣੀ ਤੁਹਾਨੂੰ ਦਿਖਾ ਦੇਣਗੇ। ਇਹਨਾਂ ਨੇ ਸਿੱਧੀਆਂ ਗੋਲੀਆਂ ਚਲਾਈਆਂ ਨੇ ਅਤੇ ਤਿੰਨ ਬੱਚਿਆਂ ਦੇ ਫਾਦਰ ਨੇ। ਠੀਕ ਹੈ ਜੀ। ਮੁਹੰਮਦ ਰਾਤ ਪਤਾ ਲੱਗਾ ਸਾਨੂੰ ਸੂਚਨਾ ਮਿਲੀ ਸੀ ਵੀ ਪਿੰਡ ਡੇਰੀ ਵਾਲ ਕਿਰਨ ਦੋ ਪਾਰਟੀਆਂ ਝਗੜਾ ਆਇਆ ਉੱਥੇ। ਅਸੀਂ ਰਾਤ ਉੱਥੇ ਪਹੁੰਚੇ ਸੀ ਅਤੇ ਜਿੱਥੇ ਮੌਕੇ 'ਤੇ ਇੱਕ ਕਾਰ ਜਿਹੜੀ ਆ ਸਿਟੀ ਹੋਂਡਾ ਉਹ ਕਾਫੀ ਨੁਕਸਾਨੀ ਹੋਈ ਖੜ੍ਹੀ ਸੀ ਅਤੇ ਉਹਦਾ ਕਾਫੀ ਨੁਕਸਾਨ ਕੀਤਾ ਅਤੇ ਮੌਕੇ ਤੋਂ ਸਾਰੇ ਅਸੀਂ ਸੀਨ ਵੇਖਿਆ ਕ੍ਰਾਈਮ ਦਾ ਅਤੇ ਉਸ ਤੋਂ ਬਾਅਦ ਸਵੇਰੇ ਪਤਾ ਲੱਗਿਆ ਵੀ ਦੋਵੇਂ ਪਾਰਟੀਆਂ ਜਿਹੜੀਆਂ ਸਿਵਲ ਹੋਸਪਿਟਲ ਗੁਰਦਾਸਪੁਰ ਦਾਖਲ ਨੇ। ਚਲੋ ਫਿਰ ਮੈਂ ਗੁਰਦਾਸਪੁਰ ਆਇਆ, ਇੱਥੇ ਇੱਕ ਪਾਰਟੀ ਵੱਲੋਂ ਮੰਗਤ ਸਿੰਘ ਵਾਸੀ ਡੇਰੀ ਵਾਲ ਕਿਰਨ ਅਤੇ ਦੂਜੇ ਪਾਸੇ ਤੋਂ ਜਤਿੰਦਰ ਸਿੰਘ ਹੈਪੀ ਡੇਰੀ ਕਿਰਨ ਦੋਵੇਂ ਦਾਖਲ ਨੇ ਅਤੇ ਡਾਕਟਰ ਸਾਹਿਬ ਨੂੰ ਮਿਲ ਕੇ ਇਹਦੇ ਨਾਲ ਮੈਡੀਕਲ ਜਿਹੜਾ ਕੱਟਿਆ ਐਮਰਾ ਕੱਟਿਆ ਉਹ ਲੈ ਕੇ ਅਤੇ ਜਿਹੜੇ ਕਾਰਵਾਈ ਬਣਦੀ ਆ ਉਹ ਫਿਰੋਜ਼ਪੁਰ ਛਾਪਨੀ ਮੇਂ ਆਪਣੇ ਦੋਸਤ ਕੀ ਅਦਾਲਤ ਮੇਂ ਪੇਸ਼ੀ ਕੇ ਦੌਰਾਨ ਉਸਕੀ ਮੁਲਾਕਾਤ ਕਰਨੇ ਕੇ ਬਾਅਦ ਵਾਪਸ ਆ ਰਹੇ ਕਾਰ ਸਵਾਰ ਲੋਕੋ ਪਰ ਪੀਛੇ ਸੇ ਆ ਰਹੇ ਇੱਕ ਦੂਸਰੇ ਕਾਰ ਸਵਾਰ ਬਦਮਾਸ਼ੋ ਨੇ ਫਾਇਰਿੰਗ ਕਰ ਦੀ ਹੈ। ਫਾਇਰਿੰਗ ਕੇ ਦੌਰਾਨ ਕਾਰ ਡਰਾਈਵਰ ਕੀ ਮੌਕੇ ਪਰ ਮੌਤ ਹੋ ਗਈ, ਸਾਥ ਹੀ ਕਾਰ ਸਵਾਰ ਦੋ ਲੋਕ ਘਾਇਲ ਵੀ ਹੋ ਗਏ। ਆਨੰਦ ਫਾਨੰਦ ਮੇਂ ਘਾਇਲੋ ਕੋ ਹਸਪਤਾਲ ਮੇਂ ਭਰਤੀ ਕਰਾਇਆ ਗਿਆ ਹੈ। ਮ੍ਰਿਤਕ ਡਰਾਈਵਰ ਕੀ ਅਭੀ ਕੁਛ ਹੀ ਦਿਨੋਂ ਪਹਿਲੇ ਸ਼ਾਦੀ ਹੋਈ ਥੀ। ਪੁਲਿਸ ਪੂਰੇ ਮਾਮਲੇ ਕੀ ਜਾਂਚ ਮੇਂ ਜੁਟੀ ਹੋਈ ਹੈ। ਪੁਲਿਸ ਕੋ ਯੇ ਗੈਂਗਵਾਰ ਕੀ ਆਸ਼ੰਕਾ ਲੱਗ ਰਹੀ ਥੀ। ਪੁਲਿਸ ਨੇ ਪੁਸ਼ਟੀ ਕੀ ਹੈ ਕਿ ਦੋਨੋਂ ਪਾਰਟੀ ਕੇ ਖਿਲਾਫ ਪਹਿਲੇ ਸੇ ਕਈ ਮਾਮਲੇ ਵੀ ਦਰਜ ਹੈ। ਇਹ ਤਰੀਕ ਤੋਂ ਲੱਗੇ ਆ ਰਹੇ ਸੀ ਤੇ ਆਪਣੇ ਕੋਠੀ ਵਾਲੇ ਮੋੜ ਤੇ ਵਾਕਿਆ ਹੋਈ ਇਹ ਕਾਰ ਤੇ ਸੀ। ਉਹ ਪਤਾ ਨਹੀਂ ਜੀ ਦੱਸਿਆ ਕਿ ਅਸੀਂ ਸਾਨੂੰ ਅਸੀਂ ਘਰੇ ਬੈਠੇ ਸਾਨੂੰ ਪਤਾ ਲੱਗਿਆ ਜੀ ਕਹਿੰਦੇ ਮੁੰਡੇ ਦਾ ਨਾ ਕੋਈ ਐਕਸੀਡੈਂਟ ਕਰਕੇ ਤੂੰ ਵੇਖਿਆ ਕਹਿੰਦੇ ਗੋਲੀਆਂ ਵੱਜ ਗਈਆਂ ਜੀ। ਅਸੀਂ ਭੱਜੇ, ਮੇਰੇ ਚਾਚੇ ਦਾ ਮੁੰਡਾ ਆਕਾਸ਼ ਦਾ ਡੈਡੀ, ਅਸੀਂ ਸਾਰੇ ਭੱਜ ਕੇ ਵੇਖਿਆ ਇਹਨੂੰ ਕਹਿੰਦੇ ਹਸਪਤਾਲ ਲੈ ਕੇ ਜੀ ਪਾ ਗਈ। ਆਲਰੇਡੀ ਮੁਕੱਦਮੇ ਦਰਜ ਹੈ ਤੇ ਉਹ ਅੱਜ ਅਦਾਲਤ ਵੱਲੋਂ ਵਾਪਸ ਆ ਰਹੇ ਸੀ ਕਾਰ ਦੇ ਵਿੱਚ ਤੇ ਉਹਨਾਂ ਦੇ ਜਿਹੜੇ ਦੂਜੇ ਬੰਦੇ ਜਿਨ੍ਹਾਂ ਨਾਲ ਪਹਿਲੇ ਮੁਕੱਦਮਾ ਦਰਜ ਹੋਇਆ ਸੀ ਲੜਾਈ ਹੋਈ ਸੀ ਉਹਨਾਂ ਨੇ ਗੋਲੀ ਚਲਾਈ ਤੇ ਉਹ ਗੋਲੀ ਇਹਦੇ ਲੱਗੀ ਤੇ ਉਹ ਸਪੋਟ ਤੇ ਉਹਦੀ ਡੈਥ। ਕਾਰ ਦੇ ਵਿੱਚ ਚਾਰ ਜਣੇ ਸੀ, ਦੋ ਜਣੇ ਜ਼ਖਮੀ ਹੋਏ, ਇੱਕ ਤੇ ਗੋਲੀ ਲੱਗੀ, ਤੀਸਰੇ ਜਿਹੜਾ ਚੌਥਾ ਬੰਦਾ ਉਹ ਜ਼ਖਮੀ ਨਹੀਂ ਹੋਇਆ ਉਹਦਾ ਦੇਖਦੇ ਹਾਂ। ਪੁਰਾਣੀ ਰੰਜਿਸ਼ ਸੀ ਪਹਿਲੇ ਆਲਰੇਡੀ ਇਹਨਾਂ ਤੇ ਪਰਚਾ ਦਰਜ। ਫਿਲਹਾਲ ਮੈਂ ਇਤਨਾ ਹੀ, ਨਮਸਕਾਰ।